वेलकम टू दिस एपीसोड ऑफ द हरप्रीत सिंह शो। अज के सैगमेंट असं थोड़ी मुलाकात करवा जा रहे हैं डॉक्टर मोहिंदर सिंह नाल, जिहड़े कि एक नामवर शख्सियत ने नवी दिल्ली तो साढ़े कोल स्टूडियो विच पहुंचे ने। डायरेक्टर भाई वीर सिंह साहित्य सदन, उस तो अलावा बहुत सारी यूनिवर्सिटीज़ नाल जुड़े हुए हैं। पंजाबी यूनिवर्सिटी नाल भी इन्होंने लंबे समय काम किया है। डायरेक्टर नैशनल इंस्टीट्यूट ऑफ पंजाब स्टडीज़, सिख हैरीटेज के एक माहर कहे जाते हैं। तो आओ अज इन्हां नाल कुछ जानकारी लैने, इन्हां नाल गलबात करके कि सिख हैरीटेज की जब असं गल करते हैं तो किन्ना कु असीं इसनूं प्रिजर्व कर रहे हैं, की कुछ काम किया जा रहा है, उस पासे जानकारी लेने डॉक्टर महेंद्र सिंह जी का। जी हाँ जी, वेलकम टू द प्रोग्राम। हाँ, तुम बड़ा अच्छा सवाल किया है। एक गलों असी सिख लोग बड़े खुशकिस्मत हाँ कि सानू अपने जीवन काल में सिख इतिहास के बहुत महान दिहाड़े मनाने का मौका मिले है। जी 1966 गुरु गोबिंद सिंह साहब के असी 300 साल मनाए। जी 1969 गुरु नानक साहब के, फिर 1999 खालसे की 300 साल शताब्दी। जी मैं इस गलों बड़ा भागी हाँ कि सारी सेंटरी सैलीब्रेशन किसी ने किसी तरीके नाल मैं शामिल सी। जी पहला विद्यार्थी वजो, फिर एक अध्यापक वजो, तो हूँ रीसेंटली एज डायरैक्टर ऑफ द इंस्टीट्यूट। राइट, हूँ होया कि है असं देखते हैं जो 66 वाली शताब्दी मैं विद्यार्थी सीगा। जी तो प्रोफेसर बन सिंह पटियाले जो एडिटर इन चीफ सी, उन्हें किताब छपी गुरु गोबिंद सिंह की बायोग्राफी। ओके, वो प्रूफ देखने मैं दिल्ली गया टॉमसन प्रेस। अच्छा जी, उस तो बाद बस्ता चक के जी किताबा छपी सी राधा कृष्ण राष्ट्रपति ने पेश करनी सी, वो भी नाल गया मैं। पर मैं गल ये कहनी चाहना कि उधर रिसोर्स बड़े घट सी पर श्रद्धा बड़ी सी। राइट, तो कोई करोड़ों का बजट नहीं सीगा, तो 22 किताबा छप गई, गुरु गोबिंद सिंह फाउंडेशन बन गई जी अजकल बंद पई है। जी 69 में की होया, दो चंगी गल्लां हुई, गुरु नानक साहब जी 500 साल मनाई, गुरु नानक देव यूनिवर्सिटी अमृतसर स्थापन हुई। जी दिल्ली में गुरु नानक फाउंडेशन जिदा मैं 10 साल डायरैक्टर रहा। अच्छा जी, दोनों का जोर पब्लीकेशन से सीगा। इरसा जरा है, बिरसा हैज टू बी पास्ड ऑन टू द नेक्स्ट जनरेशन। एब्सोल्युटली, थ्रू रिटन फॉर्म। राइट, देन वी हैड दिस 2004 300 साल स्थापना दिवस ऑफ गुरु ग्रंथ साहिब। जी 2008 गुरुगद्दी दिवस ऑफ गुरु ग्रंथ साहिब 300 साल। जी उन्होंने लगे असं देखिए कि करोड़ों रुपये का बजट सेगा। हूँ रीसेंटली जो पिछले साल 15 अगस्त मैं याद हैगा कि लाल किले तो साढ़े प्रधानमंत्री मोदी जी अनाउंस किया, तुम्हें याद होना कि वह हाथ जोड़े मैले नहीं होते, गुरु गोबिंद से जिक्र कर रहे थी, मेहनत गल कर रहे थे। जी और कहना गुरु गोबिंद सिंह का जन्मदिन मनाने लिए असी 100 करोड़ रुपया ईयर मार्क किया। ठीक है, दीन दयाल उपाध्याय का जन्मदिन मनाने लिए 100 करोड़ असी ईयर मार्क किया, पर 100 करोड़ कितने गया मैं पता नहीं है। बादल साहब ने 100 करोड़ अनाउंस किया, पता नहीं है। तो सू शर्म आई कि 66 में जो पैसे नहीं देना काम होया, हूँ करोड़ों हैं तो कुछ नहीं हो। सो असी कोशिश करके भाई वीर सिंह साहब सदन में डॉक्टर मनमोहन सिंह साढ़े प्रधान हैं, वो कहते महेंद्र सिंह तेरे कुछ हमला मारना चाहिए। दिल्ली में है इंडिया इंटरनेशनल सेंटर, उन्होंने कोलैबोरेशन की, उन्होंने फ्री अकोमोडेशन दी, हाल दिता सारा कुछ, ते अमरीका तो इंग्लैंड तो देशों विदेशों विद्वान आए। जी ते असी दो काम किए, जी एक तो सैमीनार किया उच्ची पद्धर का, दूजी पब्लीकेशन। तो वो वड्डी जी गल सी गुरु गोबिंद सिंह की बायोग्राफी 66 छपी सी जी, उन्होंने छपया 25,000 कॉपियां 20,000 कॉपियां हिंदी में छापिया। ओके, कारण यह कि पटना साहब जो वड्डा फंक्शन होना सी हिंदी स्पीकिंग एरिया है। जी उदो असी फ्री वंडिया, कुछ जिते भी लिया गया उस दिन मैं गुरुद्वारे दिखा रहे थे हैरीटेज, तो पिछले लिखा कीमत की है, पढ़ो तो अगले दूसरे ने पढ़ाओ। राइट, प्लीज रीड एंड पास इट ऑन टू अदर सो दैट दे कैन नो द मैसेज ऑफ गुरु गोबिंद सिंह। एब्सोल्युटली, सो नाउ माय नेक्स्ट क्वेश्चन इज व्हाट हैपेंस टू द हेरिटेज। एब्सोल्युटली डॉक्टर साहब, बट उस तो पहला जी अकम्पलिशमेंट्स की तुम गल कर रहे हो कि जो तो रिसोर्सिज नहीं सी तद काफ़ी कुछ काम हुआ, हूँ रिसोर्सिज ने पर नथिंग इज सीन, वट हैव यू अकम्पलिश जो ऐसी शताब्दियाँ मनाने या इवेंट्स करते हैं। एज अ सिख तुम डीपली इंग्रॉस्ड हो सिख साइकी के नाल, असी की कारण हो रहा है कि असी किताबों तो दूर होंगे जा रहे हैं, जिहड़ा पढ़न लिखन की समगरी उस तो असी दूर हो गए किसी होर पासे नूं तुर पए हैं। मैनूं एक गल याद आ रही है, असी देखते सी बंगला साहब दी दीवारां दे बाहर 15-20 साल पहला गुरुद्वारे कच्चे सिक्खी पक्की। राइट, गुरुद्वारे पक्के सिक्खी कच्ची, हुण सोना सोना खूब लग रहा है जी, लेकिन जिहड़ा विरसा संभालण लई किताबां छापण लई उहदे ते फोकस ही नहीं हैगा। राइट, लगता है जिहड़ी साडी मैनेजमेंट जिहड़ी है
ਸੰਸਥਾਵਾਂ ਦੀ ਉਹ ਇੱਕ ਤਾਂ ਸਿਆਸੀ ਲੋਕਾਂ ਕੋਲ ਆ ਗਈ ਹੈ ਜੀ, ਇੱਕ ਠੇਕੇਦਾਰਾਂ ਕੋਲ ਆ ਗਈ ਹੈ ਕਿ ਬਿਲਡਿੰਗ ਬਣਾਉਣ 'ਚ ਬੜਾ ਇਨਸੈਂਟਿਵ ਮਿਲਦਾ, ਕਿਤਾਬ ਛਾਪ ਕੇ ਤੁਹਾਨੂੰ ਕੋਈ ਫਾਇਦਾ ਫੂਦਾ ਲੱਗਦਾ ਨਹੀਂ ਇਕਨੋਮਿਕਲੀ, ਸੋ ਇਸ ਕਰਕੇ ਅਸੀਂ ਕਿਤਾਬ ਵੱਲੋਂ ਵਾਂਝੇ ਹੋ ਰਹੇ ਹਾਂ। ਸਾਡਾ ਵਿਰਸਾ ਇੰਨਾ ਵੱਡਾ ਹੈ, ਮੈਂ ਕਈ ਗੱਲਾਂ 'ਤੇ ਹੈਰਾਨ ਹੁੰਦਾ ਹੈਗਾ, ਇੱਥੇ ਅੱਜ ਕੱਲ੍ਹ ਯੂਨੀਵਰਸਿਟੀ ਆਫ ਬ੍ਰਿਟਿਸ਼ ਕੋਲੰਬੀਆ ਵੈਨਕੂਵਰ 'ਚ ਭਾਈ ਵੀਰ ਸਿੰਘ 'ਤੇ ਕਾਨਫਰੰਸ ਹੋ ਰਹੀ ਹੈ ਪਹਿਲੀ ਵਾਰੀ, ਤਿੰਨ ਦਿਨ ਦੀ ਕਾਨਫਰੰਸ, ਅਤੇ ਮੈਂ ਡਾਇਰੈਕਟਰ ਹੋ ਕੇ ਵੀ ਭਾਈ ਵੀਰ ਸਿੰਘ ਸਦਨ ਦਾ ਇੰਨਾ ਨਹੀਂ ਸੀ ਪੜਿਆ, ਕਿਉਂਕਿ ਅਸੀਂ ਭਾਈ ਵੀਰ ਸਿੰਘ ਕੀ ਸਮਝਦੇ ਹਾਂ, ਮਨ ਪਿਕਚਰ ਕੀ ਆਉਂਦੀ ਹੈ, ਇੱਕ ਸੇਂਟ, ਪਰ ਉਹ ਸਕੋਲਰ ਵਾਲੀ ਗੱਲ ਨਹੀਂ ਬਣਦੀ। ਤੋ ਇੱਕ ਹੈਗੇ ਨੇ ਟ੍ਰੈਕਸ, 1052 ਟ੍ਰੈਕਸ ਜਿਹੜੇ ਕਿ ਕਿਸੇ ਨੂੰ ਪਤਾ ਨਹੀਂ ਸੀਗਾ, ਡੇਹਰਾਦੂਨ ਪਏ ਸੀ, ਅਸੀਂ ਲਿਆਏ ਹਨ ਜੀ, ਉਹ ਦੇਖਦੇ ਇੱਥੇ ਵੱਖਰਾ ਹੀ ਭਾਈ ਵੀਰ ਸਿੰਘ ਹੈ, ਜਿਹਨੇ ਹੋਮਰ ਪੜਿਆ ਹੋਇਆ ਕਲਾਸਿਕਸ, ਹੋਮਰ ਨੂੰ ਅਨੁਵਾਦ ਵੀ ਕੀਤਾ ਹੋਇਆ, ਜਿਹਨੇ ਗੁਲਿਸਤਾਨ ਬੋਸਤਾਨ ਦਾ ਅਨੁਵਾਦ ਕੀਤਾ ਹੋਇਆ, ਜਿਹਨੇ ਕਿਤੇ ਮੰਗਲ ਦੀ ਸੈਰ ਜਿਹੜੀ ਹੁਣ ਗੱਲਾਂ ਕਰਦੇ ਨਾ ਸੀ, ਮੰਗਲ 'ਤੇ ਜਾਣਾ ਮਾਰਸ, ਭਾਈ ਵੀਰ ਸਿੰਘ 30 ਸਾਲ ਪਹਿਲਾਂ ਲਿਖਿਆ ਹੋਇਆ, ਕਿਸ ਤਰ੍ਹਾਂ ਦਾ ਭਾਈ ਸਿੰਘ ਸੀ ਉਹ, ਮਤਲਬ ਪਹਿਲਾਂ ਵਿੱਦਿਆ 'ਤੇ ਫੋਕਸ ਸੀਗਾ। ਆ ਇਤਿਹਾਸ ਵਿੱਚ ਦੇਖੀਏ ਤਾਂ ਸਿੱਖਾਂ 'ਚ ਇੱਕ ਲਹਿਰ ਚੱਲੀ ਸੀਗੀ, ਸਿੱਖ ਐਜੂਕੇਸ਼ਨਲ ਮੂਵਮੈਂਟ ਜੀ, ਉਹ ਕੀ ਕਰਦੇ ਸੀ, 1960 ਸ਼ੁਰੂ ਹੋਈ, ਜਿਹੜੇ ਪਿੰਡ ਜਾਂਦੇ ਸੀਗੇ, ਐਜੂਕੇਸ਼ਨ ਕਾਨਫਰੰਸ ਹੁੰਦੀ ਸੀ, ਖਤਮ ਹੋਣ ਤੋਂ ਪਹਿਲਾਂ ਸਕੂਲ ਛੱਡ ਕੇ ਆਉਂਦੇ ਸੀਗੇ, ਅਤੇ ਮੈਨੂੰ ਯਾਦ ਹੈ ਸੁੰਦਰ ਸਿੰਘ ਮਜੀਠੀਆ ਵੱਡਾ ਚੋਲਾ ਪਾਉਂਦੇ ਸੀਗੇ, ਉਹ ਝੋਲੀ ਛੱਡਦੇ ਸੀ, ਭਾਈ ਭੀਖ ਪਾਓ ਖੈਰ ਪਾਓ ਭਾਈ, ਅਤੇ ਸਕੂਲ ਬਣਦਾ। ਹੁਣ ਅਸੀਂ ਕੀ ਕਰ ਰਹੇ ਹਾਂ, ਬੜੇ ਖਾਲਸਾ ਕਾਲਜ ਨੂੰ ਆਪੀ ਕਮਰਸ਼ੀਅਲ ਇੰਟਰਸਟਰੀ ਤੋੜ ਰਹੇ ਹਾਂ ਜਾਂ ਕਮਰਸ਼ੀਅਲ ਇੰਡਸਟਰੀ ਬਣਾ ਰਿਹਾ, ਇਹ ਬੜੀ ਦੁੱਖ ਦੀ ਗੱਲ ਲੱਗਦੀ ਹੈ। ਸੋ ਲੀਡਰਸ਼ਿਪ ਇੰਗੇਜਮੈਂਟ ਦੀ ਜਿਹੜਾ ਤੁਸੀਂ ਜ਼ਿਕਰ ਕਰ ਰਹੇ ਹੋ, ਇੱਕ ਵੱਖਰੇ ਕਿਸਮ ਦਾ ਕਰੈਕਟਰ ਹੁੰਦਾ ਸੀ, ਜਿਸ ਤਰ੍ਹਾਂ ਭਾਈ ਵੀਰ ਸਿੰਘ ਦਾ ਜ਼ਿਕਰ ਕੀਤਾ ਤੁਸੀਂ ਜਾਂ ਮਜੀਠੀਆ ਸਾਹਿਬ ਦਾ ਕੀਤਾ ਹੈ, ਪਰ ਅੱਜ ਉਹ ਲੀਡਰਸ਼ਿਪ ਇੰਗੇਜਮੈਂਟ ਖਤਮ ਹੋ ਰਹੀ ਹੈ ਪ੍ਰਿਜ਼ਰਵੇਸ਼ਨ ਆਫ ਸਿੱਖ ਹੈਰੀਟੇਜ ਦੀ ਜਦ ਗੱਲ ਕਰਦੇ ਹਾਂ। ਦੋ ਕਾਰਨ ਹੋ ਰਹੇ ਹਨ ਜੀ, ਠੀਕ ਹੈ ਲੀਡਰਸ਼ਿਪ ਖਤਮ ਹੋ ਰਹੀ, ਲੇਕਿਨ ਤੁਹਾਡੇ ਸਾਡੇ ਮੇਰੇ ਲੋਕਾਂ ਦਾ ਵੀ ਕੁਛ ਹੈਗਾ ਨਾ, ਮੈਨੂੰ ਚੰਗਾ ਲੱਗਿਆ ਕਿ ਤੁਸੀਂ ਆਪਣੇ ਵਿਰਸੇ ਬਾਰੇ ਸੁਚੇਤ ਹੈਗੇ ਹੋ ਜੀ। ਦਿੱਲੀ 'ਚ ਕੀ ਹੋ ਗਿਆ, ਸਾਰਾ ਕਮਰਸ਼ੀਅਲ ਹੋ ਗਿਆ ਸਾਰਾ, ਜਿਹੜਾ ਮੀਡੀਆ ਹੈਜ਼ ਅ ਰੋਲ ਟੂ ਪਲੇ, ਅਖਬਾਰ ਜਿਹੜੇ ਅਸੀਂ ਹੈਰਾਨ ਹੋ ਰਹੇ ਹੈਗੇ ਕਿ ਇੰਡੀਆ ਦਾ ਸਭ ਤੋਂ ਲੀਡਿੰਗ ਅਖਬਾਰ ਕਿਹੜਾ, ਹਿੰਦੁਸਤਾਨ ਟਾਈਮਸ, ਉਹਦਾ ਫਾਊਂਡਰ ਕੌਣ ਸੀਗਾ 1924 ਵਿੱਚ, ਸਰ ਮੰਗਲ ਸਿੰਘ ਅਕਾਲੀ, ਹੀ ਵਾਸ ਤਹਿਸੀਲਦਾਰ ਮੰਗਲ ਸਿੰਘ ਗਿੱਲ, ਤਹਿਸੀਲਦਾਰੀ ਛੱਡ ਕੇ ਐਡੀਟਰ ਬਣ ਗਿਆ, ਫਿਰ ਦੇਖਿਆ ਵੀ ਐਡੀਟਰ ਜਿਹੜਾ ਪ੍ਰੋਫੈਸ਼ਨਲ ਹੋਣਾ ਚਾਹੀਦਾ, ਉਹਨਾਂ ਨੇ ਕੇ ਐਮ ਪਾਨੀਕਰ ਨੂੰ ਐਡੀਟਰ ਬਣਾਇਆ। ਸੋ ਸਭ ਤੋਂ ਵੱਡਾ ਜਿਹੜਾ ਅਖਬਾਰ ਜਿਹੜਾ ਅੱਜ ਕੱਲ੍ਹ ਸਿੱਖਾਂ ਦਾ ਅਗੇਂਸਟ ਹੋਇਆ ਹੈਗਾ, ਉਹ ਸਿੱਖਾਂ ਨੇ ਸ਼ੁਰੂ ਕੀਤਾ ਸੀਗਾ, ਨੇਸ਼ਨ ਲਾਹੌਰ ਸ਼ੁਰੂ ਕੀਤਾ, ਅਕਾਲੀ ਅਤੇ ਅਕਾਲੀ ਅਤੇ ਪ੍ਰਦੇਸ਼ੀ ਸ਼ੁਰੂ ਕੀਤੇ। ਸੋ ਇੱਕ ਪਬਲਿਕ ਓਪੀਨੀਅਨ ਬਣਾਉਣ ਲਈ ਅਖਬਾਰ ਦੀ ਜ਼ਰੂਰਤ ਹੈ, ਟੀ ਵੀ ਤਾਂ ਉਦੋਂ ਨਹੀਂ ਸੀਗਾ, ਲੇਕਿਨ ਉਹਨੂੰ ਸਮਝ ਸੀਗੀ। ਸੋ ਅੱਜ ਕੱਲ੍ਹ ਉਹ ਚੀਜ਼ ਮਿਸਿੰਗ ਹੈ। ਦੂਜੀ ਗੱਲ ਹੈਰੀਟੇਜ ਬਾਰੇ ਜ਼ਰੂਰ ਕਰਨੀ ਚਾਹਾਂਗੇ ਜੀ, ਸਮਾਂ ਜੀ ਇੱਕ ਛੋਟੀ ਜਿਹੀ ਬ੍ਰੇਕ ਦਾ, ਡਾਕਟਰ ਸਾਹਿਬ ਵਾਪਸ ਆ ਕੇ ਹੈਰੀਟੇਜ ਦੇ ਸੰਬੰਧ ਵਿੱਚ ਤੁਹਾਡੇ ਤੋਂ ਜਾਣਕਾਰੀ ਲੈਂਦੇ ਹਾਂ, ਜਿੱਥੇ ਤੁਸੀਂ ਜ਼ਿਕਰ ਕੀਤਾ ਕਿ ਅੱਜ ਗੁਰਦੁਆਰੇ ਤਾਂ ਪੱਕੇ ਅਤੇ ਸੋਨੇ ਨਾਲ ਅਸੀਂ ਸੰਗੇ ਮਰਮਰ ਨਾਲ ਭਰੇ ਜਾ ਰਹੇ ਹਾਂ, ਪਰ ਜਿਹੜੇ ਸਾਡਾ ਮੋਰਲ ਸੀ ਜਾਂ ਉੱਥੇ ਜੋ ਸਾਡੇ ਏਨਸ਼ੀਅੰਟ ਹਿਸਟਰੀ ਸੀ ਉਹ ਜਿਸ ਤਰੀਕੇ ਨਾਲ ਤਬਾਹ ਹੋ ਰਹੀ ਹੈ, ਅਤੇ ਕੀ ਉਸ ਪ੍ਰਤੀ ਅਸੀਂ ਕੁਝ ਸੁਚੇਤ ਹਾਂ, ਇਸ ਬਾਰੇ ਚਰਚਾ ਕਰ ਰਹੇ ਹਾਂ ਇਸ ਬ੍ਰੇਕ ਤੋਂ ਬਾਅਦ। ਸਾਰੀਆਂ ਏਅਰਲਾਈਨਸ ਦੀਆਂ ਟਿਕਟਸ ਦੇ ਬਿਹਤਰੀਨ ਕਸਟਮਰ ਸਰਵਿਸ ਲਈ ਮਸ਼ਹੂਰ ਹੈ ਸਪ੍ਰਿੰਗ ਟ੍ਰੈਵਲਸ। ਇੰਡੀਆ, ਪਾਕਿਸਤਾਨ ਜਾਂ ਕਿਸੇ ਵੀ ਮੁਲਕ ਦੀਆਂ ਟਿਕਟਸ ਤੁਸੀਂ ਇੱਥੋਂ ਵਾਜਬ ਕੀਮਤਾਂ 'ਤੇ ਲੈ ਸਕਦੇ ਹੋ। ਪੈਕੇਜ ਟੂਰਸ, ਕਰੂਜ਼ਸ, ਗਰੁੱਪ ਟ੍ਰੈਵਲਸ, ਹਨੀਮੂਨ ਪੈਕੇਜਸ ਲਈ ਸਪੈਸ਼ਲ ਪ੍ਰਾਈਸਿਸ ਆਫਰ ਕਰਦੇ ਹਨ। ਹੁਣ ਔਨਲਾਈਨ ਟਿਕਟਸ ਵੀ springtravels.ca 'ਤੇ ਜਾ ਕੇ ਬੁੱਕ ਕਰਵਾ ਸਕਦੇ ਹੋ। ਸਰੀ ਅਤੇ ਐਬਟਸਫੋਰਡ ਵਿੱਚ ਇਹਨਾਂ ਦੇ ਦਫ਼ਤਰਾਂ ਵਿੱਚ ਆ ਕੇ ਅਜ਼ਮਾ ਕੇ ਵੇਖੋ, ਯੂ ਵਿਲ ਫੀਲ ਦ ਡਿਫਰੈਂਸ। ਸਰੀ ਆਫਿਸ 604-501-4040, ਐਬਟਸਫੋਰਡ ਆਫਿਸ 604-556-4000। ਡਾਕਟਰ ਮਹਿੰਦਰ ਸਿੰਘ ਜੀ ਸਾਡੇ ਨਾਲ ਸਾਂਝ ਪਾ ਰਹੇ ਨੇ ਬਹੁਤ ਹੀ ਮਹੱਤਵਪੂਰਨ ਵਿਸ਼ਿਆਂ ਦੇ ਉੱਤੇ, ਜਿੱਥੇ ਕਿ ਸਿੱਖਾਂ ਨੂੰ ਚੇਤਨ ਹੋਣ ਦੀ ਲੋੜ ਹੈ। ਉਸੇ ਸੰਬੰਧ ਵਿੱਚ ਸਿੱਖ ਹੈਰੀਟੇਜ ਦੇ ਸੰਬੰਧ ਵਿੱਚ ਇਹਨਾਂ ਦੇ ਕੀ ਵਿਚਾਰ ਨੇ, ਕੁਝ ਜਾਣਕਾਰੀ ਲੈਣੀ ਜੀ। ਡਾਕਟਰ ਸਾਹਿਬ, ਜਿਵੇਂ ਪਹਿਲਾਂ ਜ਼ਿਕਰ ਕੀਤਾ, 1999 ਵਿੱਚ ਖਾਲਸੇ ਦੀ 316 ਸ਼ਤਾਬਦੀ ਹੋਈ ਜੀ, ਅਸੀਂ ਇਹ ਪ੍ਰੋਜੈਕਟ ਸ਼ੁਰੂ ਕੀਤਾ, ਲੋਕੇਟਿੰਗ, ਫੋਟੋਗ੍ਰਾਫਿੰਗ ਐਂਡ ਕੰਜ਼ਰਵਿੰਗ ਦੀ ਰੈਲਿਕਸ ਆਫ ਦ ਸਿੱਖ ਗੁਰੂਜ਼। ਓਕੇ, ਆ ਮਾਲਵਾ ਏਰੀਆ ਜਿਹੜਾ ਬਠਿੰਡੇ ਦੇ ਕੋਲ, ਉਹ ਬਹੁਤ ਦੁਰਲੱਭ ਸਿੱਖ ਇਤਿਹਾਸ ਦੀਆਂ ਵਸਤੂਆਂ ਪਈਆਂ, ਗੁਰੂ ਸਾਹਿਬ ਦੀਆਂ ਨਿਸ਼ਾਨੀਆਂ ਪਈਆਂ। ਅੱਛਾ ਜੀ, ਹਾਲਤ ਖਰਾਬ ਹੈ ਕਿਉਂਕਿ ਉਹਨੂੰ ਅਵੇਅਰਨੈਸ ਨਹੀਂ ਹੈਗੀ। ਤਾਂ ਉਦੋਂ ਅਸੀਂ ਕੋਸ਼ਿਸ਼ ਕੀਤੀ, ਇੰਡੀਆ ਟੂਡੇ ਦੇ ਚੀਫ ਫੋਟੋਗ੍ਰਾਫਰ ਸੰਦੀਪ ਸ਼ੰਕਰ ਨੂੰ ਨਾਲ ਲੈ ਕੇ ਜੀ ਫੋਟੋ ਖਿੱਚ ਲਈ ਸਾਰਿਆਂ ਦੀ, ਅੱਗੇ ਲੈ ਕੇ ਪੰਜਾਬ ਦੇ ਮੌਜੂਦਾ ਚੀਫ ਮਿਨਿਸਟਰ, ਉਹਨਾਂ ਦੇ ਘਰ ਵੀ ਬੜਾ ਕੁਛ ਰੈਲਿਕਸ ਪਏ ਹਨ, ਅੱਗੇ ਦੇ ਦਿੱਤੀ ਸੀ ਉਹਨਾਂ ਨੇ, ਉਹ ਵੀ ਕੀਤਾ। ਅਤੇ ਅਸੀਂ 8 ਕਿਤਾਬਾਂ ਛਾਪੀਆਂ ਪੰਜਾਬ ਹੈਰੀਟੇਜ ਸੀਰੀਜ਼ ਵਿੱਚ, ਹੁਣ ਉਹਦੇ ਨਾਲ ਅਵੇਅਰਨੈਸ ਹੋਈ। ਮਸਲਾਂ ਇੱਕ ਗੱਲ ਕਰਨਾ ਚਾਹਾਂਗਾ, ਆਨੰਦਪੁਰ ਆਨੰਦਗੜ੍ਹ ਕਿਲ੍ਹਾ ਹੈ ਜੀ, ਉੱਥੇ ਗੁਰਗੋਬਿੰਦ ਸਿੰਘ ਬੜੇ ਚਿਰ ਰਹੇ ਜੀ, ਅਤੇ ਬੋਲੀ 'ਚੋਂ ਪਾਣੀ ਲੈਣ ਜਾਂਦੇ ਸੀ। ਮੇਰੇ ਖਿਆਲ ਵਿੱਚ ਉਹ ਜਿਹੜੀ ਇੱਟ ਹੈਗੀ ਜਿੱਥੇ ਗੁਰੂ ਸਾਹਿਬ ਦੇ ਚਰਨ ਛੂਹ ਪ੍ਰਾਪਤ ਹੋਈ ਹੈ, ਇੱਕ ਇੱਕ ਇੱਟ ਜਿਹੜੀ ਹੈ ਪਵਿੱਤਰ ਹੋ ਗਈ। ਅਤੇ ਉੱਥੇ ਰਾਜਸਥਾਨ ਦਾ ਲਿਆ ਕੇ ਮਾਰਬਲ ਗਾਣ ਦੀ ਕੀ ਸੈਂਸ ਹੈ ਜੀ। ਅਸੀਂ ਰੋਕਿਆ, ਇੱਕ ਨਾਲ ਹੀ ਸੀ ਬੋਲੀ ਭਾਈ ਘਨੱਈਆ ਦੀ, ਜਿੱਥੋਂ ਭਾਈ ਘਨੱਈਆ ਜਲ ਲੈ ਕੇ ਜ਼ਖਮੀਆਂ ਨੂੰ, ਆਪਣਿਆਂ ਨੂੰ ਅਤੇ
ਸੌ ਕਾਲ ਦੁਸ਼ਮਣਾਂ ਦੇ ਨੂੰ ਜਲ ਸਿਖਾਉਂਦੇ ਸੀਗੇ। ਵੱਡੇ ਵੱਡੇ ਪੱਥਰ ਲੱਗੇ, ਬਹੁਤ ਸੋਹਣੀ ਬੋਲੀ ਹੈ। ਬਾਬੇ ਆਏ ਉਹਨੂੰ ਮਾਰ ਬਣਾ ਸੀ ਕਿ ਨਹੀਂ, ਉਦੋਂ ਜ਼ੋਰ ਲਗਾ ਕੇ ਬੰਦ ਹੋ ਗਿਆ, ਅੱਜ ਕੱਲ੍ਹ ਰੁਕਿਆ ਹੋਇਆ ਹੈਗਾ। ਸੋ ਕੌਣ ਕਰਾਇਆ ਰਿਹਾ ਡਿਸਟਰੋਏ? ਅਸੀਂ ਆਪਣਾ ਹੈਰੀਟੇਜ ਆਪ ਡਿਸਟਰੋਏ ਕਰ ਰਹੇ ਹਾਂ। ਅਮਰੀਕਾ ਕੋਲ ਕੁਛ ਹੈ ਨਹੀਂ ਲੰਬਾ ਚੌੜਾ, ਰਾਈਟ, ਲੇਕਿਨ ਕੰਜ਼ਰਵੇਸ਼ਨ ਦੀ ਬੜੀ ਅਵੇਅਰਨੈਸ, ਸੋ ਦੈਟ ਇਜ਼ ਵਨ। ਦੂਸਰਾ ਹੈਗਾ ਜਿਹੜੇ ਰੈਲਿਕਸ ਆਫ ਦਾ ਗੁਰੂਜ਼, ਪਰਸਨਲ ਰੈਲਿਕਸ ਜੀ। ਅਸੀਂ ਖੁਸ਼ਕਿਸਮਤ ਸਾਂ ਕਿ ਮਾਈ ਦੇਸਾਂ ਦਾ ਪਰਿਵਾਰ ਹੈ ਚੱਕ ਫਤਿਹ ਸਿੰਘ ਵਾਲਾ ਬਠਿੰਡੇ ਦੇ ਕੋਲ। ਅੱਛਾ ਜੀ। ਉੱਥੇ ਗੁਰੂ ਸਾਹਿਬ ਨੇ ਵਿਸ਼ਰਾਮ ਕੀਤਾ ਜੀ। ਉਹ ਜਿਹੜਾ ਓਨਰ ਸੀ ਬੰਦਾ ਬੜਾ ਸਿਆਣਾ ਸੀਗਾ, ਪੁਰਾਣਾ ਕੋਠਾ ਜਿਹਨੂੰ ਅਸੀਂ ਬੇਸਮੈਂਟ ਟਾਈਪ ਕਹਿੰਦੇ ਹੈਗੇ, ਭੋਰਾ ਪੁਰਾਣੇ ਬਾਲੇ, ਅਤੇ ਉਹਨੂੰ ਪੈਸੇ ਮਿਲ ਗਏ, SGPC ਨੇ ਗ੍ਰਾਂਟ ਦਿੱਤੀ, ਅਤੇ ਕਹਿੰਦਾ ਮੈਂ ਮਾਰਬਲ ਦਾ ਸਟਰਕਚਰ ਬਣਾਉਣਾ ਸੀ। ਮੱਥਾ ਟੇਕਿਆ, ਨਾ ਭਾਈ, ਉਹ ਜਿਹੜਾ ਪੁਰਾਣੀ ਜਗ੍ਹਾ ਹੈ, ਪੁਰਾਣਾ ਮਸਜਿਦ, ਉਹ ਤਾਂ ਕਰੋੜਾਂ ਰੁਪਏ, ਮਤਲਬ ਉਹਦੀ ਵੈਲਿਊ ਹੀ ਨਹੀਂ ਨਾ, ਉੱਥੇ ਡਾਇਮੰਡ ਹੈਗਾ, ਅਤੇ ਮਾਰਬਲ ਭੁੱਲ ਜਾ। ਫਿਰ ਹੋਇਆ ਕਿ ਉਹਨੂੰ ਅਸੀਂ ਕੰਜ਼ਰਵ ਕਰਾਇਆ, ਉੱਪਰ ਵੱਡਾ ਸਾਰਾ ਮਾਰਬਲ ਸਟਰਕਚਰ, ਤੇਰਾ ਚਾਹ ਵੀ ਪੂਰਾ ਹੋ ਗਿਆ ਭਾਈ, ਵੱਡਾ ਮਾਰਬਲ ਸਟਰਕਚਰ, ਹਿਸਟੋਰੀਕਲ ਜਿਹੜਾ ਸਾਈਟ, ਗੁਰੂ ਸਾਹਿਬ ਦਾ ਭੋਰਾ ਜਿਹੜਾ ਇੰਟੈਕਟ ਪਿਆ। ਇਸ ਤਰ੍ਹਾਂ ਜਿਹੜਾ ਨਾਲ ਹੈਗਾ ਭਾਈ ਰੂਪ ਚੰਦ, ਵਿਲੇਜ ਭਾਈ ਰੂਪਾ ਜੀ, ਭਾਈ ਰੂਪ ਚੰਦ ਹੋਰਾਂ ਨੇ ਦਸਵੇਂ ਪਾਤਸ਼ਾਹ ਦਾ ਆਨੰਦ ਕਾਰਜ ਕਰਾਇਆ ਸੀ। ਉਸ ਪਰਿਵਾਰ ਕੋਲ ਬੜੀਆਂ ਰਹਿ ਚੀਜ਼ਾਂ ਹਨ। ਉਹ ਜਿਹੜਾ ਰੱਥ ਜਿਹਦੇ ਮਾਤਾ ਗੰਗਾ ਬਾਬਾ ਬੁੱਢਾ ਜੀ ਕੋਲ ਗਏ ਸੀ, ਉਹਨਾਂ ਕੋਲ ਪਿਆ, ਛੇਵੇਂ ਪਾਤਸ਼ਾਹ ਦੇ ਰੈਲਿਕਸ ਪਏ ਹਨ, ਉਹ ਪਏ ਹਨ। ਇੱਕ ਨਾਲ ਹੀ ਜਗ੍ਹਾ ਹੈਗੀ ਜਿੱਥੇ ਸਾਈਂਦਾਸ ਸੰਘ ਆ ਡਰੋਲੀ ਭਾਈ ਗਈ, ਸਾਈਂਦਾਸ ਸੰਘ ਆ ਸਕੇ ਸੰਡੂ ਸੀ ਗੁਰੂ ਹਰਗੋਬਿੰਦ ਦੇ। ਅੱਛਾ ਜੀ। ਉਹਨਾਂ ਦੇ ਘਰ ਹਵੇਲੀ 'ਚ ਬਾਬਾ ਗੁਰਤੇਜ ਦਾ ਜਨਮ ਹੋਇਆ, ਅਤੇ ਬਾਬਾ ਆਪਣੇ ਗੁਰੂ ਸਾਹਿਬ ਲਈ ਸ਼ਾਮ ਨੂੰ ਗਾਗਰ ਵਿੱਚ ਜਲ ਲਿਆ ਕੇ ਰੱਖਦੇ ਸੀਗੇ। ਉਹ ਸਾਰੇ ਬਰਤਨ ਪਏ ਹਨ, ਸੰਭਾਲ ਕੇ ਰੱਖੇ ਹਨ, ਅਸੀਂ ਉਹਨਾਂ ਨੂੰ ਕੰਜ਼ਰਵ ਕਰਾਇਆ। ਰਾਈਟ। ਅੱਗੇ ਜਾਈਏ ਤਾਂ ਜਿਹੜੇ ਆਪਣੇ ਪਰਿਵਾਰ ਹੈਗੇ ਨੇ ਬਾਗੜੀਆਂ ਪਰਿਵਾਰ, ਹਾਂਜੀ, ਉਹਨਾਂ ਕੋਲ ਬਹੁਤ ਸਾਰੇ ਹਿਸਟੋਰੀਕਲ ਰੈਲਿਕਸ, ਬਾਗੜੀ ਕਿਲੇ ਵਿੱਚ। ਡਾਕਟਰ ਸਾਹਿਬ, ਇਹ ਹਿਸਟੋਰੀਕਲ ਰੈਲਿਕਸ ਨੂੰ ਅਤੇ ਹੋਰ ਜਿਹੜੇ ਸਿੱਖ ਇਤਿਹਾਸ ਨਾਲ ਜੁੜੀਆਂ ਚੀਜ਼ਾਂ ਨੇ ਉਹਨਾਂ ਨੂੰ ਤੁਸੀਂ ਪ੍ਰਿਜ਼ਰਵ ਅਤੇ ਕੰਜ਼ਰਵ ਕਰਨ ਦੀ ਕੋਸ਼ਿਸ਼ ਕਰ ਰਹੇ ਹੋ, ਓਵਰਆਲ ਸਿੱਖਾਂ ਦੇ ਵਿੱਚ ਇਹਨਾਂ ਚੀਜ਼ਾਂ ਪ੍ਰਤੀ ਕੀ ਸੋਚ ਤੁਹਾਨੂੰ ਨਜ਼ਰ ਆਉਂਦੀ ਹੈਗੀ ਹੈ? ਐਂਡ ਖਾਸ ਤੌਰ 'ਤੇ ਜਿਹੜਾ ਤੁਸੀਂ ਹੁਣ ਕੈਨੇਡਾ ਆਏ ਹੋ, ਕੀ ਮੈਸੇਜ ਦੇਣਾ ਚਾਹੋਗੇ, ਕਿਸ ਤਰੀਕੇ ਨਾਲ ਇਹ ਇਤਿਹਾਸਕ ਚੀਜ਼ਾਂ ਨੂੰ ਅਸੀਂ ਬਚਾ ਕੇ ਆਪਣੇ ਹੈਰੀਟੇਜ ਨੂੰ ਅੱਗੇ ਲਿਜਾ ਸਕਦੇ ਹਾਂ? ਇੱਥੇ ਵੀ ਸਾਡੇ ਕੋਲ ਡਾਕਟਰ ਰਿਸ਼ੀ ਨੇ, ਜਿਨ੍ਹਾਂ ਨੇ ਕਿ ਤੁਹਾਡੇ ਨਾਲ ਵੀ ਕੰਮ ਕੀਤਾ, ਉਹਨਾਂ ਨੇ ਵੀ ਸਿੱਖ ਹੈਰੀਟੇਜ ਦੇ ਮੈਂ ਕੁਝ ਪ੍ਰੋਗਰਾਮਸ ਕੀਤੇ, ਬਟ ਆਮ ਤੌਰ 'ਤੇ ਇਹ ਹੈਗਾ ਕਿ ਸਿੱਖਾਂ ਦੇ ਵਿੱਚ ਕੋਈ ਇੰਟਰਸਟ ਨਹੀਂ ਹੈਗਾ, ਕਿਵੇਂ ਉਹ ਇਵੋਕ ਕੀਤਾ ਜਾ ਸਕਦਾ? ਇੰਟਰਸਟ ਪੈਦਾ ਕਰਨਾ ਸਾਡਾ ਕੰਮ, ਲੋਕਾਂ 'ਚ ਸ਼ਰਧਾ ਹੈ। ਮੈਂ ਉਸ ਦਿਨ ਗੁਰਦੁਆਰੇ ਵੀ ਦਿਖਾਏ ਜੀ, ਇੰਡੇਂਜਰਡ ਸਿੱਖ ਹੈਰੀਟੇਜ, ਜਿਹੜਾ ਉਹਦੇ ਦਰਸ਼ਨ ਜਿਹੜੇ ਦੁਰਲੱਭ ਬੀੜਾਂ ਦੇ। ਰਾਈਟ। ਸਿੱਖ ਕੌਮ ਪਹਿਲੀ ਕੌਮ ਹੈ ਸਾਰੀ ਦੁਨੀਆ ਵਿੱਚ ਜਿਹਨਾਂ ਕੋਲ ਆਪਣੀ ਅਥੈਂਟਿਕ ਸਕ੍ਰਿਪਚਰ ਹੈ, ਸਭ ਨੂੰ ਪਤਾ ਹੈ। ਠੀਕ। ਗੁਰੂ ਅਰਜਨ ਸਾਹਿਬ ਨੇ ਬੀੜ ਤਿਆਰ ਕਰਵਾਈ ਜੀ, ਉਹਨਾਂ ਨੇ ਭਾਈ ਗੁਰਦਾਸ ਨੇ ਜਿਹੜੀ ਸਕ੍ਰਾਈਬ ਦਾ ਕੰਮ ਕੀਤਾ ਜੀ, ਅਤੇ ਗੁਰੂ ਸਾਹਿਬ ਕੀ ਕਰਦੇ ਸੀ, ਇੱਕ ਪਹਿਲੇ ਸਫ਼ੇ 'ਤੇ ਮੂਲ ਮੰਤਰ ਲਿਖ ਕੇ ਨਿਸ਼ਾਨ ਕਹਿੰਦੇ ਆ, ਅਥੈਂਟਿਕ, ਭਾਈ ਉਹ ਪੱਕੀ ਹੈ, ਗੁਰੂ ਸਾਹਿਬ ਨੇ ਖੁਦ ਦੇਖ ਲਿਆ, ਉਹ ਪਈ ਹੈ ਛੋਟੀ ਛੋਟੀਆਂ ਦੇ ਕੋਲ ਜੀ। ਸੱਤ ਹੋਰ ਬੀੜਾਂ ਜਿਹਨਾਂ ਦੇ ਗੁਰੂ ਸਾਹਿਬ ਦੇ ਹੱਥ ਨਾਲ ਮੂਲ ਮੰਤਰ ਲਿਖਿਆ, ਪਟਨਾ ਸਾਹਿਬ ਬੀੜਾਂ ਪਈਆਂ, ਹਜ਼ੂਰ ਸਾਹਿਬ ਪਈਆਂ, ਅਸੀਂ 384 ਬੀੜਾਂ 'ਚ ਡਿਜੀਟਾਈਜ਼ ਕਰ ਚੁੱਕੇ ਹਾਂ। ਓਕੇ। ਉਹਦਾ ਕੈਟਲੋਗ ਛਾਪਿਆ, ਮੈਂ ਲਿਆ ਨਹੀਂ ਸਕਿਆ ਇੱਥੇ ਜੀ, ਚਾਰ ਵਾਲੀਊਮ ਵਿੱਚ, ਅਤੇ ਡਾਕੂਮੈਂਟ ਕਰਤਾ। ਮੇਰਾ ਕਹਿਣ ਦਾ ਪਰਪਜ਼ ਇਹ ਹੈਗਾ ਕਿ ਤੁਹਾਡੇ ਕੋਲ ਜੋ ਚੀਜ਼ ਹੈ ਤੁਹਾਡੀ ਹੈ, ਮੈਂ ਖੋਣ ਨਾ ਚਾਹਾਂਗਾ ਨਾ ਲੈਣਾ ਚਾਹਾਂਗਾ ਜੀ, ਪਰ ਉਹ ਪੰਥ ਦਾ ਵਿਰਸਾ ਪੰਥ ਨੂੰ ਪਤਾ ਹੋਣਾ ਚਾਹੀਦਾ ਕਿ ਕੀ ਹੈ, ਤੁਹਾਡੇ ਕੋਲ ਬੀੜ ਹੈ, ਕਿਸ ਹਾਲਤ 'ਚ ਹੈ, ਇਹਦੀ ਕੰਜ਼ਰਵੇਸ਼ਨ ਲੋੜ ਅਸੀਂ ਕਰਾਂਗੇ। ਠੀਕ। ਜਦੋਂ ਦੇਖਿਆ ਸਿੱਖਾਂ ਨੇ ਬੜਾ ਹੁੰਦਾ ਨਾ ਕਿ ਮਰਿਆਦਾ ਜੀ, ਅਸੀਂ ਸਦਨ ਵਿੱਚ ਇੱਕ ਕੰਜ਼ਰਵੇਸ਼ਨ ਲੈਬ ਖੋਲ੍ਹੀ ਤਾਂ ਕਿ ਜਿਹੜੇ ਸਿੱਖ ਸਟਾਫ ਰੱਖ ਕੇ ਮਰਿਆਦਾ ਨਾਲ ਜਿਹੜਾ ਡਾਕਟਰ ਮਨਮੋਹਨ ਸਿੰਘ ਕਹਿੰਦੇ ਨਹੀਂ ਭਾਈ ਤੈਨੂੰ ਤੈਨੂੰ ਦੇਣਗੇ ਨਹੀਂ ਕੰਜ਼ਰਵੇਸ਼ਨ ਲਈ, ਸਭ ਤੋਂ ਪਹਿਲੀ ਬੀੜ ਸਾਨੂੰ ਜਿਹੜੀ ਕੰਜ਼ਰਵੇਸ਼ਨ ਲਿਆਈ ਗੁਰੂ ਹਰਗੋਬਿੰਦ ਦੀ ਨੀਚੀ ਪੋਥੀ ਪਾਏ ਰੂਪਾ ਲਾਏ, ਉਹ ਕੰਜ਼ਰਵ ਕੀਤੀ, ਬੜੇ ਮਰਿਆਦਾ ਨਾਲ ਲੈਣ ਆਏ, ਅਤੇ ਉਹਦੇ ਨਾਲ ਗੁੱਡਵਿਲ ਪੈਦਾ ਹੋਈ ਪਿੰਡਾਂ ਵਿੱਚ ਕਿ ਹੀਅਰ ਇਜ਼ ਏ ਪਲੇਸ ਜਿੱਥੇ ਤੁਹਾਡੀਆਂ ਚੀਜ਼ਾਂ ਸੇਫ ਹਨ, ਕੰਜ਼ਰਵ ਕਰਕੇ ਵਾਪਸ ਕਰਦੇ ਹਨ, ਅਵੇਅਰਨੈਸ ਹੋ ਰਹੀ ਹੈ। ਗ੍ਰੇਟ। ਐਂਡ ਫਾਈਨਲੀ ਕੈਨੇਡਾ ਵਿੱਚ ਜਿਹੜੇ ਲੋਕਾਂ ਕੋਲ ਕੁਝ ਸਿੱਖ ਰੈਲਿਕਸ, ਜੇਕਰ ਕੋਈ ਇਤਿਹਾਸ, ਜੇਕਰ ਤੁਹਾਡੇ ਨਾਲ ਸੰਪਰਕ ਕਰਨਾ ਹੋਏ ਤਾਂ ਕਿੱਥੇ ਕੀਤਾ ਜਾ ਸਕਦਾ ਹੈ? ਮੈਂ ਬੜਾ ਸੌਖਾ ਜਿਹਾ ਪਤਾ ਜੀ, ਮੇਰਾ ਨਾਮ ਡਾਕਟਰ ਮਹਿੰਦਰ ਸਿੰਘ ਜੀ, ਡਾਇਰੈਕਟਰ ਭਾਈ ਵੀਰ ਸਿੰਘ ਸਹਿਤ ਸਦਨ ਨਿਊ ਦਿੱਲੀ ਜੀ। ਬੜੀ ਕੋਈ ਵੈਬਸਾਈਟ ਤੁਹਾਡੀ? ਵੈਬਸਾਈਟ ਹੈਗੀ BBSSS ਅੱਗੇ ਜੋ ਲਗਾਉਂਦੇ ਆ .com। ਓਕੇ, ਠੀਕ ਹੈ ਜੀ। ਤੁਹਾਡਾ ਧੰਨਵਾਦ ਜੀ ਕਿ ਤੁਸੀਂ ਇਹ ਐਫਰਟਸ ਕਰ ਰਹੇ ਹੋ ਹੈਰੀਟੇਜ ਦੇ ਬਾਰੇ, ਜਿਹੜਾ ਲੋਕਾਂ ਦੇ ਵਿੱਚ ਅਵੇਅਰਨੈਸ ਕ੍ਰੀਏਟ ਕਰ ਰਹੇ ਹੋ, ਕਿਉਂਕਿ ਜੇਕਰ ਇਤਿਹਾਸ ਹੀ ਸਾਨੂੰ ਪਤਾ ਨਹੀਂ ਹੋਏਗਾ, ਹਿਸਟੋਰੀਕਲ ਪਰਸਪੈਕਟਿਵ ਤੋਂ ਜਿਹੜਾ ਤੁਸੀਂ ਜ਼ਿਕਰ ਕੀਤਾ ਦੇ ਨਾਲ ਜਿਹੜੇ ਪਰਸਨੈਲਿਟੀ ਸਾਡੀਆਂ ਸੀ, ਜਿਹੜਾ ਕਿ ਬਹੁਪੱਖੀ ਪਰਸਨੈਲਿਟੀਜ਼ ਹੁੰਦੀਆਂ ਸੀ, ਅੱਜ ਅਸੀਂ ਉਹਨੂੰ ਨਹੀਂ ਸੰਕੋਚ ਕਰੀ ਜਾ ਰਹੇ, ਉਹਨਾਂ ਚੀਜ਼ਾਂ ਨੂੰ ਦਬਾਈ ਜਾ ਰਹੇ ਹਾਂ ਜਿਹਦੇ ਕਾਰਨ ਸਮੱਸਿਆਵਾਂ ਸਾਡੇ ਸਾਹਮਣੇ। ਥੈਂਕ ਯੂ ਫੋਰ ਕਮਿੰਗ ਓਵਰ ਹੇਅਰ ਐਂਡ ਰੇਜ਼ਿੰਗ ਦਿਸ ਅਵੇਅਰਨੈਸ। ਥੈਂਕ ਯੂ।